ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਹ ਬੰਦਾ ਬਸੀ ਪਠਾਣਾ ਰੋਡ 'ਤੇ ਨਜ਼ਦੀਕ ਪੈਟਰੋਲ ਪੰਪ 'ਤੇ ਆਹ ਬੰਦਾ ਗੱਡੀ ਨੂੰ ਪਰਨਿਆਂ ਨਾਲ ਬੰਨ੍ਹ ਕੇ ਖਿੱਚ ਰਿਹਾ। ਇਹ ਬੰਦੇ ਨੇ ਦਾਰੂ ਪੀਤੀ ਹੋਈ ਏ। 3 ਬੰਦੇ ਇਹਦੇ ਨਾਲ ਹੋਰ ਏ। ਇਹਨੇ ਸਾਰਾ ਟਰੱਕ ਕੱਚੇ 'ਚ ਲਾ ਛੱਡਿਆ ਹੋਇਆ। ਆਹ ਜ਼ੂਮ ਕਰਕੇ ਤੁਹਾਨੂੰ ਦਿਖਾਉਂਦੇ ਆ। ਬੰਦਾ ਵੇਖੋ ਕਿਵੇਂ ਪਰਨੇ ਨੂੰ ਪੈਰਾਂ 'ਚ ਰੋਲ ਲਿਆ। ਵੇਖੋ ਜੀ, ਆਹ ਬਸੀ ਪਠਾਣਾ ਰੋਡ 'ਤੇ ਪੰਪ ਦੇ ਸਾਹਮਣੇ ਗੱਡੀ ਇਹਦੀ ਡਿੱਗੀ ਹੋਈ ਏ। ਇਹਨੇ ਸ਼ਰਾਬ ਪੀਤੀ ਹੋਈ ਏ, ਪੂਰਾ ਰੱਜਿਆ ਪਿਆ ਜੀ। ਆਹ ਵੇਖ ਲਓ ਕੀ ਹਾਲ ਹੈ ਦੁਨੀਆ ਦਾ। ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ ਕੀ ਬਣੂ ਦੁਨੀਆ ਦਾ।